अस्सलाम वालेकुम, की हाल चाल है वीरां दा भरावां दा। तुसी जुड़ियो साडे यूट्यूब चैनल रंगला पंजाब दे नाल, ते मैं तुहाडा मित्र ज़हीर लाशारी। ते जिस तरह तुसी जानते हो कि रंगला पंजाब दे राहीं असीं तुहानूं विखाउने आ पार्टीशन स्टोरीज, ते अज भी एक नवीं पार्टीशन स्टोरी दे नाल तुहाडी खिदमत च हाज़र होए हैं। ते अज रंगला पंजाब दी ज़ीनत बणे ने बाबा इब्राहिम चौहान, तहसील मिंचनाबाद, डिस्ट्रिक्ट बहावलनगर, ते पिंड इन्हां दा बेराले है, बेराला पिंड है और नाल मंडी सादी गंज दे ये है। आओ फिर उन्हां नाल गलबात करने हैं, सांझ पाने हैं। ते हिंदुस्तान की वंड तो पहले दियाँ उन्हां दी जिहड़ियां हड वरीतियां ने वो तुहाडे नाल वंडने हैं। बाबा जी की हाल चाल है? की हाल है, तगड़े हो? अच्छा बाबा जी अपना नाम की है? इब्राहिम। वल्द कैमदीन। वल्द कैमदीन, अच्छा। ते दादे दा नाम? निजाम। ते निजामदीन दादे दा नाम है, कौम चौहान है। अच्छा बाबा जी, जदों पाकिस्तान ते हिंदुस्तान दी वंड होई, यानी कि हिंदुस्तान दी वंड होई ते पाकिस्तान अलहदा होया, उदों थोड़ी किन्नी उम्र सी? ओए मैं उम्र गई 10 साल। 10 साल, मतलब 85 साल हुण थोड़ी उम्र हो गई है। ते संभाला है वंड दा, संभाला हैगा तुहानूं? ते इत्थे रहिंदे सो या माजर हो, उधरों हिजरत करके? इत्थे रहिंदे। शुरू तो इत्थे ही रहिंदे जी? नहीं, अग्गे उधरों आया। उधरों हिजरत करके आए हो, माजर हो तुसीं? उधर इंडिया दे अंदर अपना केड़ा पिंड सी? अबाई पिंड। मुजरा जी, गंगानगर दे नाल। पिंड दा की नाम सी? पिंड दा की नाम दस्सिया जे, इंडिया दे विच जिहड़ा सी। इंडिया ਦੇ ਵਿੱਚ ਜਿਹੜਾ ਤੁਹਾਡਾ ਪਿੰਡ ਸੀ ਉਹਦਾ ਕੀ ਨਾਮ ਦੱਸਿਆ ਜੇ? ਜਿਹੜਾ ਤੁਹਾਡਾ ਇੰਡੀਆ ਦੇ ਵਿੱਚ ਪਿੰਡ ਸੀ ਉਹਦਾ ਕੀ ਨਾਮ ਸੀ? ਬੁੱਧਰਾ। ਬੁੱਧਰ ਵਾਲਾ, ਤੇ ਸ਼ਹਿਰ ਕਿਹੜਾ ਲੱਗਦਾ ਸੀ? ਸ਼ਹਿਰ ਸਾਨੂੰ ਲੱਗਦਾ ਮਟੀਲੀ। ਮਟੀਲੀ, ਉਹ ਸ਼ਹਿਰ ਸੀ ਜਾਂ ਕਸਬਾ? ਸ਼ਹਿਰ। ਤੇ ਹੋਰ ਆਸੇ ਪਾਸੇ ਕਿਹੜੇ ਪਿੰਡ ਸਨ? ਬਾਕੀ ਪਿੰਡ ਬੜੇ ਆ ਉੱਥੇ। ਉਹਨਾਂ ਦੇ ਨਾਂ ਦੱਸੋ ਹਾਂ ਜਿਹੜੇ ਆਸੇ ਪਾਸੇ ਆਏ। ਉਹਨਾਂ ਨਾਂ ਸੁਣਾਓ ਜੀ। ਸੁਣਾਓ। ਅਗਾ ਯਗਾਵਾਦ। ਅੱਛਾ, ਹੋਰ? ਸੁਣ, ਖਾਟ। ਅੱਛਾ, ਨੰਬਰਦਾਰ ਕੌਣ ਸੀ? ਅੱਧ ਸਾਡਾ ਚਾਚੇ ਲੱਗਦਾ, ਉਹ ਅੱਧ ਸਿੱਖ। ਤੇ ਸਿੱਖਾਂ ਦਾ ਨੰਬਰਦਾਰ ਵੱਖਰਾ ਸੀ? ਉਹਦਾ ਕੀ ਨਾਂ ਸੀ? ਉਹਦਾ ਹਰਨਾਮ ਸਿੰਘ। ਹਰਨਾਮ ਸਿਉਂ? ਹਾਂ, ਯਾਨੀ ਕਿ ਹਰਨਾਮ ਸਿੰਘ ਜਾਂ ਹਰਨਾਮ ਸਿਉਂ ਸੀ। ਹੋਰ ਕੋਈ ਸਿੱਖਾਂ ਦੇ ਨਾਂ ਆਉਂਦੇ ਨੇ ਤਾਂ ਦੱਸੋ, ਜਿਹੜੇ ਤੁਹਾਡੇ ਪਿੰਡ ਚ ਸਨ ਸਿੱਖਾਂ ਦੇ? ਹਾਂ, ਨਾਂ ਦੱਸੋ ਉੱਥੇ ਅਸਲ ਸਿੱਖ ਹੈ ਨਾ ਜਿਹੜੇ, ਉਹ ਚੰਨਣ ਸਿੱਖ ਆ। ਚੰਨਣ ਸਿੱਖ, ਤਾਰਾ, ਹਰਦਮ ਹੈ, ਪ੍ਰਤਾਪ। ਫਿਰ ਵੀ ਬੜੇ ਨਾਂ ਨੇ ਜਿਹੜੇ ਦੱਸੀ ਜਾਂਦੇ ਜੀ, ਬੋਲੀ ਜਾਂਦਾ ਬੰਦਾ। ਔਰ ਆਮ ਸਾਰੇ। ਤੇ ਤੁਹਾਡਾ ਕੀ ਕੰਮ ਕਾਰ ਸੀ ਉੱਥੇ? ਜ਼ਿਮੀਦਾਰਾ। ਕਿੰਨੀ ਜ਼ਮੀਨ ਸੀ? 27 ਕਿੱਲੇ। ਬੜੀ ਜ਼ਮੀਨ ਸੀ। ਤੇ ਪਾਣੀ ਪੂਣੀ ਰਕਬਾ ਕਿਵੇਂ ਦਾ ਸੀ? ਬਿਰਾਨਾ। ਬਿਰਾਨਾ ਹਾ। ਫਸਲਾਂ ਕਿਹੜੀਆਂ ਕਿਹੜੀਆਂ ਆਉਂਦੀਆਂ ਸਨ? ਫਸਲਾਂ ਕਣਕ ਹੁੰਦੀ ਹੈ, ਛੋਲੇ ਹੁੰਦੇ ਹੈ, ਹਾੜੀ ਸਾਹਮਣੇ ਉੱਥੇ ਮਤੀਰੇ ਆ ਬੀਜੇ ਬੰਦੇ, ਬਾਜਰੇ, ਗੁਆਰੇ। ਅੱਛਾ, ਤੁਸੀਂ ਦੱਸਿਆ ਵੀ ਤੁਹਾਡੇ ਪਿੰਡ 'ਚ ਸਿੱਖ ਗਣੇ ਆਬਾਦ ਸਨ, ਹੈਂ? ਤੁਸੀਂ ਅਤੇ ਸਿੱਖ ਆਪਸ 'ਚ ਕਿਵੇਂ ਰਹਿੰਦੇ ਸੋ? ਉਸ ਪਿੰਡ ਦੇ ਵਿੱਚ ਤੁਹਾਡਾ ਆਪਸ 'ਚ ਕਿਵੇਂ ਦਾ ਵਸੇਬ ਸੀ, ਇੱਕ ਦੂਜੇ ਨਾਲ ਵਰਤਣ ਵਰਤਾਵਣ, ਰਹਿਣ ਸਹਿਣ ਜੀ? ਉਹ ਆਜ ਚਾਲੇ ਚਾਲਦੇ ਅਸੀਂ ਹਾਲ ਚਾਲ, ਇੱਕ ਦੂਜੇ ਨਾਲ ਲੈਣ ਦੇਣ ਹੈਗਾ ਸੀ? ਲੈਣ ਦੇਣ ਤਾਂ ਹੁੰਦਾ, ਲੜਾਈ ਝਗੜੇ ਤਾਂ ਕੋਈ ਨਹੀਂ ਸਨ, ਪਿਆਰ ਅਮਨ ਨਾਲ ਰਹਿੰਦੇ ਸੋ?
बरादरी का भी आपस च हो जाता है, एडा मसला कोई नहीं खास वाकया याद हो पिंड आम हो जाता यार मैं ही जाता पाया तो हो एक बार खेतर जाता पे कोई कोई ऐसी हड वरीती सुनाओ कोई आदा वाकया उतो का सुनाओ ओ इंडिया का जो तुसी निकले सो उदो का कोई खास वाकया याद जे सुनाओ फिर माड़ा चंगा नहीं किवें सारे तरी गरीब ही होंगे पिंडा के बच्चे सिखा च एक दो चार घर अच्छा अच्छा तुसी ये दसो के उत्थे फिर मंडी केड़ी जांदे सो थानू मंडी नेड़े केड़ी लगदी सी जिनस आदा जिनस लै ते फसल लै ते केड़ी मंडी च जांदे सो केड़ी मंडी आ वेचण वास्ते फसल वेचण वास्ते केड़ी मंडी जांदे सो साडे नाल कोई आपन साडे गांज इसे तरह मंडी है केड़ी मटीली वेच दे के रामनगर वेच दे रामनगर दूर है मटीली नेड़े सी मटीली दे नाल तुसी ये पिंड दा की नाम दस्या भला मटीली नाल तुहाडे पिंड दा की नाम दस्या जे बुद्धर आला इंडिया च बन जांदा जी 15-14 मील इथो ਅਬੇਰ ਵਾਲੇ ਚ ਅਜੇ ਟੁਰ ਪਈ ਹੈ ਨਾ ਹਾਂ ਬੱਲੇ ਸੁਏ ਸ਼ਾਮ ਨੂੰ ਉੱਪਰ ਜਾਂਦਾ ਮੈਂ ਸਾਹ ਮੋਟਰੀਏ ਨਾ ਆਪਾਂ ਸ਼ਾਮ ਨੂੰ ਉੱਪਰ ਜਾ ਸੇ ਜਿੱਥੇ ਤੂੰ ਉੱਠ ਗਿਆ ਮੈਂ ਤੈਨੂੰ ਚਾ ਲਿਆ ਕਰ ਸਾ ਉੱਤੇ ਜਾਂਦੇ ਨੇ ਐਸੇ ਗਏ ਨੇ ਕਦੋਂ ਪਹਿਲਾਂ ਹੁਣ ਤਾਂ ਨਹੀਂ ਨਾ ਜਦੋਂ ਨਵਾਂ ਨਵਾਂ ਬਣਿਆ ਉਹ ਮੇਰੇ ਸਿਕੰਦਰ ਦਾ ਵਕਤ ਹੈ ਨਾ ਉਸੇ ਜਾਂਦੇ ਆ ਆਉਣ ਜਾਣ ਆਉਣ ਜਾਣ ਹਾਂ खेडा खूडा की खेड दे सो उस दौर च उदो की खेडा खेड दे जो निकले हुंदे आ उत्थे आ मशहूर खेडा गुड़दे आ बड़े जवान हुंदे बड़े गुड़दे आ कौड़ी खेडदे आ अच्छा ਤੁਸੀਂ ਵੀ ਕੁਛ ਖੇਡ ਦੇ ਆਓ ਵੇਖਣ ਵਾਲੇ ਆਓ ਉਦੋਂ ਕੋਈ ਪਹਿਲਵਾਨਾਂ ਦੇ ਨਾਂ ਆਉਂਦੇ ਨੇ ਉਸ ਦੌਰ ਦੇ ਜਿਹੜੇ ਪਹਿਲਵਾਨ ਆ ਜਿਹੜੇ ਗੁੜਦੇ ਆ ਸੁਣਾਓ ਥੋੜਾ ਜਿਹਾ ਉੱਚਾ ਕਰ ਦੇ ਉਧਰ ਇੰਡੀਆ ਵਾਲੇ ਵੀ ਆਪਾਂ ਨੂੰ ਵੇਖਦੇ ਪਏ ਨੇ ਤਾਇਆ ਦਾ ਪੁੱਤਰ ਤਾਇਆ ਆਜ਼ਾਦ ਭਰਾ ਬਹੁਤ ਜਵਾਨ ਬਹੁਤ ਉੱਥੇ गोल याद है वेखी हो मुसलमान हिंदुआ की कौन जिम्मे गुलाम दसिया तेरे ताए का बरा उधर चन्नन सिंह या करतारा गुड़दे है इन्हों की आपस भी कदे गोल पई गुलामे की चन्नन की गोल आपस हो नहीं या करतारे की हो कौन जितया कौन जितया कौन किन्दे तू जितया गोल कित्थे हुई सी गोल केड़ी जगह ते हुई सी बड़ी जगह ते बड़ी जगह ते कोई मेरा मोड़ा लगता उत्थे गोल होंदियां सन टोटे गुड़दे हैं
ਕਦੇ ਇੱਥੇ ਗੋਲੇ ਕਦੇ ਅਗਾਂ ਗੋਲੇ ਕਿੱਥੇ ਗੋਲੇ ਕੋਈ ਖਾਸ ਹੁੰਦਾ ਨਾ ਵੀ ਇਹਨਾਂ ਇਹਨਾਂ ਪਿੰਡਾਂ 'ਚ ਆ ਮੇਲੇ ਦਾ ਮੌਕਾ ਆਉਂਦਾ ਜਾਂ ਕੋਈ ਤਾਂ ਵੀ ਇੱਥੇ ਗੁੜਦੇ ਆਈ ਕੋਈ ਮੈਂ ਨਾ ਤਾਂ ਤੁਰਿਆ ਫਿਰਦਾ ਤੁਰਦੇ ਫਿਰਦੇ ਜਵਾਨਾਂ ਦਾ ਕੀ ਕੋਈ ਮੇਲਾ ਯਾਦ ਨੇ ਕਿਹੜਾ ਮੇਲਾ ਲੱਗਦਾ ਸੀ ਕਿਹਨੂੰ ਮੇਲਾ ਕੋਈ ਯਾਦ ਹੈ ਵੀ ਕੋਈ ਵੱਡਾ ਮੇਲਾ ਜਿਹੜਾ ਲੱਗਦਾ ਹੋਵੇ ਜਿੱਥੇ ਤੁਸੀਂ ਜਾਂਦੇ ਹੋ ਨਿੱਕੇ ਹੁੰਦੇ ਮੇਲੇ ਤੇ ਉੱਥੇ ਜਿਹੜਾ ਮੇਲਾ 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 ਹਾਂ ਮੇਲੇ ਉਹ ਜਲਕੋਣੀ ਲੱਗਦੇ ਪੜੇ ਲੱਗਦੇ ਆ ਕਿਹੜੀ ਜਗ੍ਹਾ ਮੇਲਾ ਲੱਗਦਾ ਜਿਹਦੇ ਕਿ ਯਾਰ ਨਾਮ ਭੁੱਲ ਜਾਂਦੇ ਪਿੰਡਾਂ ਦੇ ਨਾਮ ਭੁੱਲ ਜਾਂਦੇ ਨੇ ਗੁੱਗੇ ਦੀ ਮਾੜੀ ਗੁੱਗੇ ਦੀ ਮਾੜੀ ਲੱਗਦਾ ਗੁੱਗਾ ਫਕੀਰ ਆ ਫਕੀਰ ਗੁੱਗਾ ਸਾਡਾ ਅੱਛਾ ਹੈ ਉਹ ਸਾਡਾ ਫਕੀਰ ਆ ਜੀ ਜੀ ਗੁੱਗੇ ਦੀ ਮਾੜੀ ਲੱਗਦੀ ਬਹੁਤ ਜਵਾਨ ਆਉਂਦੇ ਬੜੇ ਔਰ ਮੇਲਾ ਲੱਗਦਾ ਸਿੱਖਾਂ ਦਾ ਕਿਹੜਾ ਉਹ ਮੁਕਤਸਰ ਮੁਕਤਸਰ ਮੇਲਾ ਲੱਗਦਾ ਬੜਾ ਵੱਡਾ ਮੇਲਾ ਸੀ ਕਿੱਡਾ ਕੁ ਵੱਡਾ ਮੇਲਾ ਸੀ ਉਸ ਦੌਰ ਚ ਜਿਹੜਾ ਮੁਕਤਸਰ ਲੱਗਦਾ ਸੀ ਬੜਾ ਮੇਲਾ ਬੜਾ ਅੱਜ ਤਾਂ ਨਹੀਂ ਗਏ ਬਾਹਰ ਮੇਰੇ ਘਰ ਦੇ ਬੜੇ ਮੇਲੇ ਤੇ ਤੁਹਾਡਾ ਪਿੰਡ ਪਿੰਡ ਦੇ ਵਿੱਚ ਤੁਹਾਡਾ ਪਿੰਡ ਕਿੱਡਾ ਕੁ ਸੀ ਇਹ ਤਾਂ ਜ਼ਰਾ ਦੱਸੋ ਅੱਛਾ ਕੀ ਆਖਣ ਲੱਗੇ ਸੋ ਤੁਸੀਂ ਮੈਂ ਭੈਣ ਆਵੇਂ ਹੁਣ ਜਵਾਨ ਕਿੱਥੋਂ ਬਣੇ ਜਾੜਾ ਨਹੀਂ ਖਾਧਾ ਜਾਂਦਾ ਗਰੀਬ ਤੋਂ ਉਦੋਂ ਕੀ ਖੁਰਾਕਾਂ ਸਨ ਖੁਆੜੀਆਂ ਜ਼ਿਆਦਾ ਉੱਥੇ ਯੋ ਦੁੱਧ ਅੱਛਾ ਆਮ ਨਹੀਂ ਨਹੀਂ ਆਵੇਂ ਪੁਰਾਣਾ ਮੋਲ ਪੇ ਵੇਚਦਾ ਪੜ੍ਹਦੇ ਵੀ ਰਹੇ ਜੇ ਤਾਂ ਜਵਾਨ ਬਣਦੇ ਆ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਗਾਂ ਮਹੀਂ ਆਉਂਦੇ ਆ ਉੱਥੇ ਪੜ੍ਹਦੇ ਵੀ ਰਹੇ ਜੀ ਇੰਡੀਆ ਦੇ ਵਿੱਚ ਇੰਡੀਆ ਚ ਪੜ੍ਹਦੇ ਵੀ ਆਓ ਇੰਡੀਆ ਚ ਆਪ ਪੜ੍ਹਦੇ ਸ਼ਹਿਰਾਂ ਚ ਪੜ੍ਹਾਈ ਤੁਸੀਂ ਤੁਸੀਂ ਪਿੰਡਾਂ ਚ ਤੁਹਾਡੇ ਪਿੰਡ ਚ ਸਕੂਲ ਕੋਈ ਸੀ ਨਾ ਸਕੂਲ ਕਿੱਥੋਂ ਆਏ ਉੱਥੇ ਤੇ ਪਿੰਡ ਦੇ ਵਿੱਚ ਤੁਹਾਡਾ ਘਰ ਕਿਹੜੀ ਜਗ੍ਹਾ ਤੇ ਸੀ ਉਸ ਪਿੰਡ ਦੇ ਵਿੱਚ ਛੱਪੜ ਕਿੰਨੇ ਆ ਪਿੰਡ ਚ ਉਹ ਦੱਸੋ ਪਿੰਡ ਕਿਸ ਤਰ੍ਹਾਂ ਦਾ ਸੀ ਕਿਵੇਂ ਦਾ ਸੀ ਮਾਲ ਵਾਹਵਾ ਰੱਖਦੇ ਆ ਬੰਦੇ ਬੰਦੇ ਮਾਲ ਮੂਲ ਵਾਹਵਾ ਰੱਖਦੇ ਆ ਉਸ ਪਿੰਡ ਚ ਅੱਛਾ ਕੀ ਆਖਣ ਲੱਗੇ ਸੋ ਤੁਸੀਂ ਮੈਂ ਭੈਣ ਆਵੇਂ ਹੁਣ ਜਵਾਨ ਕਿੱਥੋਂ ਬਣੇ ਜਾੜਾ ਨਹੀਂ ਖਾਧਾ ਜਾਂਦਾ ਗਰੀਬ ਤੋਂ ਉਦੋਂ ਕੀ ਖੁਰਾਕਾਂ ਸਨ ਖੁਆੜੀਆਂ ਜ਼ਿਆਦਾ ਉੱਥੇ ਯੋ ਦੁੱਧ ਅੱਛਾ ਆਮ ਨਹੀਂ ਨਹੀਂ ਆਵੇਂ ਪੁਰਾਣਾ ਮੋਲ ਪੇ ਵੇਚਦਾ ਪੜ੍ਹਦੇ ਵੀ ਰਹੇ ਜੇ ਤਾਂ ਜਵਾਨ ਬਣਦੇ ਆ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਗਾਂ ਮਹੀਂ ਆਉਂਦੇ ਆ ਉੱਥੇ ਪੜ੍ਹਦੇ ਵੀ ਰਹੇ ਜੇ ਇੰਡੀਆ ਦੇ ਵਿੱਚ ਹੈਂ ਇੰਡੀਆ ਚ ਪੜ੍ਹਦੇ ਵੀ ਆਓ ਇੰਡੀਆ ਚ ਆਪ ਪੜ੍ਹਦੇ ਸ਼ਹਿਰਾਂ ਚ ਪੜ੍ਹਾਈ ਤੁਸੀਂ ਤੁਸੀਂ ਪਿੰਡਾਂ ਚ ਤੁਹਾਡੇ ਪਿੰਡ ਚ ਸਕੂਲ ਕੋਈ ਸੀ ਨਾ ਸਕੂਲ ਕਿੱਥੋਂ ਆਏ ਉੱਥੇ ਤੇ ਪਿੰਡ ਦੇ ਵਿੱਚ ਤੁਹਾਡਾ ਘਰ ਕਿਹੜੀ ਜਗ੍ਹਾ ਤੇ ਸੀ ਉਸ ਪਿੰਡ ਦੇ ਵਿੱਚ ਆਈ ਕਨੀ ਚ ਇੰਦਰ ਤੇ ਛੱਪੜ ਕਿੰਨੇ ਆ ਪਿੰਡ ਚ ਜ਼ਰਾ ਉਹ ਦੱਸੋ ਪਿੰਡ ਕਿਸ ਤਰ੍ਹਾਂ ਦਾ ਸੀ ਕਿਵੇਂ ਦਾ ਸੀ ਮਾਲ ਵਾਹਵਾ ਰੱਖਦੇ ਆ ਬੰਦੇ ਬੰਦੇ ਮਾਲ ਮੂਲ ਵਾਹਵਾ ਰੱਖਦੇ ਆ ਉਸ ਪਿੰਡ ਚ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੀ ਜਗ੍ਹਾ ਵੀ ਹੈ ਜਿੱਥੇ ਸ਼ਾਮ ਦੇ ਟਾਈਮ ਜਾਂ ਜਿੱਥੇ ਬੰਦੇ ਬੁੰਦੇ ਬਹਿੰਦੇ ਆ ਚੁਪਾਲ ਇਹ ਜੀ ਕੋਈ ਤੁਹਾਨੂੰ ਜ਼ਿਹਨ ਚ ਹੋਵੇ ਵੀ ਇੱਥੇ ਬੰਦੇ ਬੜੇ ਬਹਿੰਦੇ ਆ ਤੇ ਗੱਲਾਂ ਬਾਤਾਂ ਕਰਦੇ ਆ ਉਹ ਕਿਹੜੀ ਜਗ੍ਹਾ ਸੀ ਕਿੰਦੀ ਕਿੰਦੀ ਬੈਠਕ ਤੇ ਬਹਿੰਦੇ ਸਨ ਬੰਦੇ ਇਸ ਤਰ੍ਹਾਂ ਦੇ ਵੇਲ ਹੈ ਉੱਥੇ ਹਾੜ ਹੁੰਦਾ ਗਰਮੀ ਚ ਨਿੰਮਾ ਹੀ ਬੜੀ ਤਗੜੀ ਖੜਾ ਬਣਿਆ ਇਧਰ ਪਰ ਛੱਪੜ ਹਵਾ ਆਉਂਦੀ ਠੰਡ ਉੱਥੇ ਬਹਿੰਦੇ ਸਾਰੇ ਹਵਾ ਠੰਡੀ ਆਉਂਦੀ ਸੀ ਛੱਪੜ ਦੀ ਰਾਤ ਆਉਂਦੀ ਇਧਰ ਪਾਸੇ ਨਿਕਲ ਆਉਂਦੇ ਕਿਹੜੀ ਸਾਈਡ ਤੇ ਉਹ ਵੇਲ ਹੈ ਉੱਥੇ ਰੇਸ਼ਾ ਟਿੰਬਾ ਠੰਡਾ ਉੱਥੇ ਬਹਿੰਦੇ ਟਿੱਬੇ ਠੰਡੇ ਅੱਜ ਕੱਲ ਹਵਾ ਠੰਡੀ ਚੱਲਦੀ ਹੈ ਉੱਥੇ ਗੱਪਾਂ ਛੱਪਾਂ ਤੁਸੀਂ ਤਾਂ ਘਾਟ ਹੀ ਬਹਿੰਦੇ ਹੋ ਸੋ ਤੁਸੀਂ ਨਿਕਲੇ ਆਓ ਉਹ ਨਾ ਵਕਤ ਨੂੰ ਵੇਖਣਾ ਨਾ ਆ ਕੋਈ ਵਕਤ ਨਹੀਂ ਕਿਉਂ ਹੁਣ ਪੈਸਾ ਤੇਰੀ ਜੇਬ ਨੂੰ ਹੱਥ ਮਾਰ ਕੇ ਕੱਢ ਲਵਾਂ ਉਸ ਪੈਸੇ ਦੀ ਪਿਆਰ ਕੋਈ ਨਹੀਂ ਆ ਉਹ
तेरा मेरा प्यार है गुरु जी तो प्यार दाने कोनी है उन्हें तो मेरे को ले जाता वह तो गेरी हूँ उन्होंने बेचा गे सास कोनी ना उस दौर के एहसास है सी उस एहसास सही सिखा नाल भी यानी कि थोड़ा वक्त चंगा लंघदा सी सिखा नाल भी सही वेला थोड़ा लंघदा सी उन्हां दी ब्याहां शादियां ते भी जांदे सो बिल्कुल सही जदों थानू पता लग्या भी हिंदुस्तान दी वंड होऊ है ते पाकिस्तान अलहदा होऊ है खबर थोड़े तक किवें अपड़ी थानू किवें पता लग्या थानू थानू असल पता लग गया पहले जी रात नू पिंड सप्पा वाली सात पांच छे मील उस अग लगे शाम लाए उस बंदा आ गया घोड़ा जो चार पेड़ पै गए अस तीन महीने पिछे आए हैं अच्छा हाँ हला गुला पै गए ना साढ़े जेडे सिख है ना उन्हें बह जाओ मैनू मार से आवन सिख ने आख्या भी मैनू मार तो थोनू लुटन सिखा ने आख्या ओ बचले हले को नू एक ते चाली डांग मारी है ते जट एक ते दूजी चीज का दा अक्का मिले आपा के सिखिंदे भी कारण आई बंदा उन्हें आखा गुलाम हाँ ठीक है पर लड़ पे पढ़ा है बैठे रहे तुम बह जाओ कोई नहीं तुम कुछ और तेरे यहाँ दे अब वो इंजाब जाओ सिख तक ही ना सी सिख तक ही ना सी जिन्हें थोड़ी हिफाजत की थी चन्नन चन्नन सिंह ने बड़ा जवान किनिया डांगा जलिया हाँ किनिया डांगा जलिया चन्नन सिंह ने थोड़ी खातर एक तो चाय डांग लिखी है जड़ी चन्नन सिंह ने जल्दी लुटेरिया कोलो एक ते चाली डांग चन्नन सिंह ने बची सी बस बंदा दवाई देने जवान चंगा एक साधा उन्हें राम बनने का मुझे की करना फिर तुसी किवें आए उत्थे किन्ना चिर तुसी रहे होंदे पिंड दे विच थवाड़ी चन्नन सिंह उत्थे हिफाजत करदा रहा पैर दुनिया आ गई साडे कोल पिंड च रात नूं पारा हुंदा सरा असला सब बड़ा साडे कोल ओ मुड़ा ते अगां टुट जांदे अज तुम बैठे रहे उन्हें बह जाओ तेरे वेखन ਇਹਨਾਂ ਕਹਿੰਦੇ ਜੀ ਵਿਆਹਣ ਦੇ ਆਪ ਗਿਆ ਤੇ ਜਾ ਤੇ ਫੌਜੀ ਲਿਆਂਦੇ ਹੱਥ ਮੋੜੇ ਅੱਛਾ ਚੰਨਣ ਸਿੰਘ ਨੇ ਹਿੰਦੁਸਤਾਨ ਨਾਲ ਉਹ ਭਰਾ ਹੱਥ ਮੋੜੇ ਚੰਨਣ ਸਿੰਘ ਦੇ ਭਰਾ ਨਾਲ ਹੈ ਹਾਂ ਉਹਦੇ ਭਰਾ ਨਾਲ ਇੱਥੇ ਛਾੜੀ ਗਏ ਬਾਰਡਰ ਤੇ ਇੱਥੇ ਕਿਹੜੇ ਬਾਰਡਰ ਤੇ ਛਾੜ ਕੇ ਗਏ ਸਨ ਹਾਂ ਜਾਓ ਮੋੜੇ ਮੈਂ ਉਹਨਾਂ ਨਾਲ ਗਿਆ ਇੱਥੇ ਚੰਨਣ ਸਿੰਘ ਤੁਹਾਨੂੰ ਕਿਹੜੇ ਬਾਰਡਰ ਤੇ ਛੱਡ ਕੇ ਗਿਆ ਸੀ ਗੋੜਿਆਂ ਤੇ ਆ ਡੰਗੋਰੀਆਂ ਵੇਖੇ ਆ ਡੰਗੋਰੀਆਂ ਵੇਖੇ ਕਿਹੜਾ ਹਾਂ ਇੱਥੋਂ ਚੰਨਣ ਸਿੰਘ ਦੇ ਬ੍ਰਾਹਮਣ ਦਾ ਕੀ ਨਾਂ ਸੀ ਜਿਹੜੇ ਨਾਲ ਦੂਜੇ ਦੋ ਗੋੜੀ ਤੇ ਆਏ ਕੁਲਜਾਰ ਸਿੰਘ ਅੱਛਾ ਤੇ ਹਰਦਮ ਹਰਦਮ ਦਾ ਹਰਦਮ ਉਹ ਫੌਜੀ ਆ ਉਹ ਫੌਜੀ ਸੀ ਉਹਦਾ ਭਰਾ ਉਹ ਪਿੰਡ ਦੇ ਨੰਬਰਦਾਰ ਵੀ ਹੋਣੇ ਨੇ ਉਹ ਕੌਣ ਤੁਹਾਡਾ ਵਾਲਦ ਸਾਹਿਬ ਉਹਦੇ ਉਹਨਾਂ ਦੀ ਖਬਰ ਉੱਥੇ ਹੈ ਉਹ ਪਿੰਡ ਤੋਂ ਕਿਹੜੀ ਸਾਈਡ ਤੇ ਕਬਰਾਂ ਸਨ ਚੜਦੇ ਵਾਲੇ ਕੱਚੇ ਹੋਰ ਰਾਜਾ ਦੇ ਦੋਏ ਉਹਨਾਂ ਦੇ
ਜਿਹੜਾ ਤੁਹਾਡਾ ਕਾਫਲਾ ਆਇਆ ਤੁਹਾਨੂੰ ਬਾਰਡਰ ਤੇ ਛੱਡਣ ਆਏ ਨੇ, ਤੁਸੀਂ ਕਿੰਨੇ ਲੋਕ ਆਓ? ਕਿਤੇ ਤੁਸੀਂ ਜੀ ਜਦੋਂ ਤੁਹਾਡਾ ਉੱਥੋਂ ਕਾਫਲਾ ਟੁਰਿਆ ਹੈ, ਉਹ ਕਿੰਨੇ ਬੰਦਿਆਂ ਦਾ ਕਾਫਲਾ ਸੀ? ਸਿੱਖ ਤੁਹਾਨੂੰ ਪਾਰ ਛੱਡ ਗਏ, ਰਾਜ ਮੁੜ ਤੁਹਾਡਾ ਉਹਨਾਂ ਨੇ ਕੋਈ ਨੁਕਸਾਨ ਨੀ ਹੋਣ ਦਿੱਤਾ? ਨਾ ਨਾ ਬਿਲਕੁਲ। ਅੱਛਾ ਜ਼ਬਰਦਸਤ, ਪਤੂ ਵੀ ਨੁਕਸਾਨ ਨੀ ਹੋਇਆ। ਹੁਣ ਜੀ ਕਰਦਾ ਵੀ ਉੱਥੇ ਬਾਪੂ ਆਦੇ ਦੀ ਕਬਰ ਤੇ ਜਾਓ, ਆਦੇ ਪਿਓ ਦੀ ਕਬਰ ਤੇ ਜਾਓ, ਜੀ ਕਰਦਾ ਹੈ? ਜੀ ਵੀ ਨੀ ਕਰਦਾ ਨੀ ਹੁੰਦਾ। ਤੇ ਉੱਥੇ ਤੁਹਾਨੂੰ ਤੁਹਾਡੇ ਪਿੰਡ ਚ ਲੈ ਜਾਈਏ ਤੇ ਜਗ੍ਹਾ ਲੱਭ ਲੈ, ਸੋ ਵੀ ਇੱਥੇ ਸਾਡਾ ਘਰ ਸੀ। ਜਗ੍ਹਾ ਤੋਂ ਹੈਗੀ ਇਹ ਪਰ ਬਦਲ ਗਈ, ਫੇਰ ਵੀ ਕੋਈ ਅੰਦਾਜ਼ਾ ਲਾ ਲੈ ਸੋ ਜੇ ਤੁਹਾਨੂੰ ਉੱਥੇ ਲੈ ਜਾਈਏ ਤਾਂ। ਉੱਥੇ ਸਾਡੇ ਬੈਠੇ ਨੇ ਮੁਸਲਮਾਨ ਸਾਡੇ ਨਾਲ ਹੀ ਤੁਹਾਡੇ ਉੱਥੇ ਬੈਠੇ। ਮਹੱਲਾ ਸਾਰਾ ਪੜਤਾ ਮੁਸਲਮਾਨਾਂ ਦਾ, ਇੱਧਰ ਲੈ ਕੇ ਮਸੀਤ ਖੜੀ ਇੱਕ, ਹਾਲੀ ਵੀ ਖੜੀ ਏ। ਹਾਂ ਮਸੀਤ ਇੱਕ ਖੜੀ ਏ। ਇਹ ਤੁਹਾਨੂੰ ਕਿੰਨੇ ਦੱਸਿਆ? ਹੈਂ ਇਹ ਗੱਲ ਤੁਹਾਨੂੰ ਕਿੰਨੇ ਦੱਸੀ ਏ? ਉਹ ਆਉਂਦੇ ਨਾ ਪਰਮਟ ਤੇ, ਤੁਹਾਡੇ ਮੁਸਲਮਾਨ ਉਧਰ ਆਉਂਦੇ ਨੇ ਤੁਹਾਨੂੰ ਮਿਲਣ, ਉਹਨਾਂ ਦਾ ਕੀ ਨਾਂ ਹੈ? ਉਹਨਾਂ ਨਾਂ ਕੀ ਪਤਾ? ਜਿਹੜੇ ਪਰਮਟ ਦੇ ਆਉਂਦੇ ਨੇ ਉਹਨਾਂ ਦਾ ਨਾਂ ਆਉਂਦਾ ਜੇ? ਨਹੀਂ ਮੈਂ ਨਾ ਚੰਨਣ ਸਿੰਘ ਦੇ ਅਸੀਂ ਬੇਹੱਦ ਮਸ਼ਕੂਰ ਹੈ ਕਿ ਜਿਨ੍ਹਾਂ ਨੇ ਜਨਾਬ ਸਾਡਾ ਮੁਸਲਮਾਨਾਂ ਦਾ ਕਾਫਲਾ ਬਾਬੇ ਜੀ ਹੋਰਾਂ ਅੱਜ ਸਾਡੇ ਕੋਲ ਬੈਠੇ ਨੇ, ਤਾਂ ਉਹਨਾਂ ਦੀ ਮਰਹੂਨੇ ਮਿੰਨਤ ਹੈ ਕਿ ਉਹ ਬਾਰਡਰ ਤੇ ਛੱਡ ਕੇ ਗਏ। ਬਾਬਾ ਇਬਰਾਹਿਮ ਉਹ ਤੁਹਾਨੂੰ ਵੇਹਦੇ ਪਏ ਨੇ, ਜਿਹੜੇ ਸਿੱਖ ਤੁਹਾਨੂੰ ਬਾਰਡਰ ਤੇ ਛੱਡ ਗਏ ਉਹਨਾਂ ਦੀ ਔਲਾਦ ਵੀ ਤੁਹਾਨੂੰ ਉੱਥੇ ਵੇਹਦੀ ਪਈ ਏ, ਉਹਨਾਂ ਨਾਲ ਕੋਈ ਗੱਲਬਾਤ ਕਰਨੀ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਜੇ ਜਾਂ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਨੇ ਤਾਂ ਕਰ ਲਓ। ਉਹਨਾਂ ਦੀ ਔਲਾਦ ਦਾ ਅਗਰ ਸ਼ੁਕਰੀਆ ਅਦਾ ਕਰਨਾ ਤਾਂ ਕਰੋ, ਤੁਹਾਨੂੰ ਇਸ ਟਾਈਮ ਵੇਹਦੇ ਪਏ ਨੇ, ਉਧਰ ਗੱਲ ਕਰੋ। ਉਹਨਾਂ ਦੀ ਔਲਾਦ ਹੋਵੇਗੀ, ਕੋਈ ਗੱਲ ਤਾਂ ਕਰੋ ਉਹਨਾਂ ਨਾਲ, ਐਵੇਂ ਕੋਈ ਗੱਲ ਕਰੋ ਉਹਨਾਂ ਨਾਲ, ਕੋਈ ਗੱਲ ਕਰੋ ਵੀ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਨੇ ਆ ਕੀ ਜੋ ਤੁਹਾਨੂੰ ਛੱਡ ਦੇਣਾ ਹੈ। ਬਾਬੇ ਚੰਨਣ ਦੇ ਦੋ ਤੇਰੇ ਪੋਤਰੇ ਹੈਗੇ ਨੇ ਨਾ, ਉਹ ਇਸ ਟਾਈਮ ਤੈਨੂੰ ਵੇਖੀ ਆਉਂਦੇ ਨੇ, ਤੂੰ ਉਹਨਾਂ ਦਾ ਕੋਈ ਸ਼ੁਕਰੀਆ ਅਦਾ ਕਰਨਾ ਹੀ ਜਾਂ ਉਹਨੂੰ ਕੋਈ ਦੁਆ ਸਲਾਮ ਜਾਂ ਕੋਈ ਕਿਰਪਾ ਜਾਂ ਜੋ ਮਾਮਲਾਤ ਕਰਨਾ ਹੀ ਕਰ ਲੈ, ਕਰ ਲੈ ਹੁਣ ਤੂੰ ਕਰ ਲੈ, ਉਹ ਤੈਨੂੰ ਵੇਖੀ ਆਉਂਦੇ ਨੇ ਉਹ ਵੇਖੀ ਕਰਾਏ। ਬਾਬੇ ਇਮਾਮ ਜੀ ਤੇ ਬਾਬੇ ਕਾਇਮ ਜੀ ਤੇ ਉਹਨਾਂ ਦੇ ਉਹਨਾਂ ਦੀ ਕੋਈ ਕਬਰ ਦਾ ਕੋਈ ਹਿਸਾਬ ਕਿਤਾਬ ਜਾਂ ਕੋਈ ਦੁਆ ਜਾਂ ਕੋਈ ਆਖਰ ਚਾਖਰ ਹੈ? ਉਹ ਆ ਗਈ ਸਮਝ ਹੁਣ ਮੈਨੂੰ। ਹਾਂ ਆ ਆ ਕੈਮਰਾ ਲਗਾ ਹਾ ਔਰ ਕਾਟ ਹੋ ਗਿਆ ਨਾ। ਹਾਂ ਸ਼ੁਕਰੀਆ ਅਦਾ ਕਰ ਲੈ, ਆਖਰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਨੇ ਕਿ ਉਹਨਾਂ ਸਾਨੂੰ ਬੇਫਾਜ਼ਤ ਇੱਥੇ ਘਰੇ ਪਹੁੰਚਾ ਦਿੱਤਾ। ਬੇਫਾਜ਼ਤ ਜੀ ਉਹਨਾਂ ਨੂੰ ਕਰ ਲੈ, ਕਰ ਲੋ ਸ਼ੁਕਰੀਆ ਅਦਾ। ਅਸੀਂ ਬੇਹੱਦ ਮਸ਼ਕੂਰ ਹੈ ਜੀ ਕਿ ਜਿਨ੍ਹਾਂ ਸਾਡੇ ਸਿੱਖਾਂ ਨੇ ਮਤਲਬ ਸਾਡੀਆਂ ਜਾਨ ਮਾਲ ਦੀ ਇੱਜ਼ਤ ਦੀ ਹਿਫਾਜ਼ਤ ਕੀਤੀ ਔਰ ਸਾਡੀ ਖਾਤਰ ਡਾਂਗਾ ਉਹਨਾਂ ਨੇ ਖਾਧੀਆਂ। ਇਸੇ ਤਰ੍ਹਾਂ ਸਾਡੇ ਚੈਨਲ ਯੂਟਿਊਬ ਚੈਨਲ ਰੰਗਲਾ ਪੰਜਾਬ ਦੇ ਨਾਲ ਜੁੜੇ ਰਹੋ, ਸਾਂਝ ਪਾਈ ਰੱਖੋ। ਜਿਨ੍ਹਾਂ ਦੋਸਤਾਂ ਸਬਸਕ੍ਰਾਈਬ ਕੀਤਾ ਬਹੁਤ ਸ਼ੁਕਰੀਆ, ਜਿਨ੍ਹਾਂ ਨਹੀਂ ਕੀਤਾ ਚੈਨਲ ਸਬਸਕ੍ਰਾਈਬ ਕਰ ਲਓ। ਨਵੀਂ ਪਾਰਟੀਸ਼ਨ ਸਟੋਰੀ ਦੇ ਨਾਲ ਫਿਰ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੇ। ਇਸ ਦੇ ਨਾਲ ਹੀ ਤੁਸੀਂ ਉਹਨਾਂ ਦੇ ਬੇਟੇ ਹੋ, ਆ ਜਾਓ ਤੁਸੀਂ ਕਰ ਲਓ ਗੱਲ, ਕੋਈ ਇੱਥੇ ਆਓ ਬੈਠੋ, ਆਪਣਾ ਕਾਰਜ ਦੱਸੋ, ਗੱਲ ਕਰੋ। ਬੇਟਾ ਹੁਣ ਅਫਜ਼ਲ ਚੌਹਾਨ ਮੇਰਾ ਨਾਂ ਹੈ ਜਨਾਬ ਕੇ ਪੰਜਾਬੀ ਬੋਲ। ਹਾਂਜੀ ਬਾਬੇ ਕਰਤਾਰ ਸਿੰਘ ਸਾਹਿਬ ਉਹਨਾਂ ਨੇ ਬਹੁਤ
ਸਾਡੇ ਨਾਲ ਨੇਕੀ ਕੀਤੀ ਹੈ ਕਿ ਸਾਨੂੰ ਉਹਨਾਂ ਨੇ ਬਾਫਾਸਤ ਪਾਕਿਸਤਾਨ ਵਿੱਚ ਛੋੜਾ ਔਰ ਹਮ ਉਸਕੇ ਬੜੇ ਸ਼ੁਕਰਗੁਜ਼ਾਰ ਹੈ ਉਸਕੇ ਦੋ ਤਰੇ ਪੋਤਰੇ ਜੋ ਵੀ ਇਹ ਵੀਡੀਓ ਦੇਖ ਰਹੇ ਹੈ ਹਮ ਹੱਥ ਜੋੜ ਕਰ ਉਹਨਾਂ ਕੋਲ ਮਾਫ਼ੀ ਮੰਗਦੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਬਹੁਤ ਅੱਛਾ ਤਲਕ ਨਿਭਾਇਆ ਉੱਥੇ ਬੁੱਧਰ ਵਾਲੇ ਵਿੱਚ ਵੀ ਔਰ ਸਾਨੂੰ ਉੱਥੇ ਜ਼ੀਰੋ ਲੈਣ 'ਤੇ ਵੀ ਛੋੜ ਕੇ ਗਏ ਅਤੇ ਅਸੀਂ ਜੀ ਸ਼ੁਕਰੀਆ ਅਦਾ ਕਰਦੇ ਹਾਂ ਸਾਡੇ ਉੱਥੇ ਦਾਦੇ ਦਾਦਾ ਸਾਹਿਬ ਬਾਬਾ ਅਮਾਮਦੀਨ ਬਾਬੇ ਕਹਿਮਦੀਨ ਦੀ ਦਰਬਾਰ ਹੈ ਬਾਬੇ ਅਮਾਮਦੀਨ ਦੀ ਦਰਬਾਰ ਹੈਗੀ ਬਾਬੇ ਕਹਿਮਦੀਨ ਦੀ ਖਬਰ ਹੈ ਅਤੇ ਹੋ ਸਕਦਾ ਹੈ ਤਾਂ ਤੁਸੀਂ ਵੀ ਮਿਹਰਬਾਨੀ ਕਰਿਆ ਜੇ ਕਿ ਉਹਨਾਂ ਦਾ ਖਿਆਲ ਕਰਿਆ ਜੇ ਅਤੇ ਆਹ ਹੁਣ ਸਲਾਮ ਕਰਨੇ ਹੈ ਬਾਬੇ ਚੰਨਣ ਜੱਟ ਸਾਹਿਬ ਦੇ ਜੋ ਔਲਾਦ ਹੈ ਦੋ ਤਰੇ ਨੇ ਪੋਤਰੇ ਨੇ ਅਤੇ ਮਿਹਰਬਾਨੀ ਸਰ ਠੀਕ ਹੈ ਜੀ ਕਿਉਂ ਕੱਟੇ ਨਹੀਂ ਮਾਂ ਦਾ ਠੀਕ ਹੈ ਜੀ ਉਹਨਾਂ ਦੇ ਬੇਟੇ ਸਨ ਉਹਨਾਂ ਦਾ ਵੀ ਸੁਨੇਹਾ ਸੀ ਉਹ ਵੀ ਉਮੀਦ ਕਰਨੇ ਆ ਤੁਹਾਡੇ ਤੱਕ ਪਹੁੰਚ ਕੇ ਆਉਣਾ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਬਜ਼ੁਰਗਾਂ ਦੇ ਮਜ਼ਾਰ ਜਾਂ ਕਬਰਾਂ ਨੇ ਉਹਨਾਂ ਦੀ ਹਿਫਾਜ਼ਤ ਕਰੀਓ ਠੀਕ ਹੈ ਸੁਨੇਹਾ ਤੁਹਾਡੇ ਤੱਕ ਉਹਨਾਂ ਦਾ ਪਹੁੰਚ ਗਿਆ ਬਾਬੇ ਜੀ ਹੋਰਾਂ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚ ਗਈਆਂ ਉਹਨਾਂ ਨੇ ਆਪਣੀਆਂ ਹੱਡ ਵਰੀਤੀਆਂ ਸਾਡੇ ਨਾਲ ਵੰਡੀਆਂ ਉਹ ਤੁਹਾਡੇ ਤੱਕ ਪਹੁੰਚ ਗਈਆਂ ਇਸੇ ਤਰ੍ਹਾਂ ਹੀ ਰੰਗਲਾ ਪੰਜਾਬ ਦੇ ਵੇਲੇ ਅਸੀਂ ਇਹੋ ਜਿਹੇ ਸੋਹਣੇ ਫੁੱਲ ਸਜਾਉਂਦੇ ਰਹਾਂਗੇ ਅਤੇ ਤੁਹਾਡੀ ਖਿਦਮਤ 'ਚ ਹਾਜ਼ਰ ਹੁੰਦੇ ਰਹਾਂਗੇ ਨਵੀਂ ਸਟੋਰੀ ਤੱਕ ਤੁਹਾਡਾ ਅਤੇ ਸਾਡਾ ਰੱਬ ਰੱਖਾ।